ये तो बोला बाबा जगह लाके छड़ गया, इन्हें तो मेरी जमीन घर छड़ ये बगैर तो हो गया उंजी जमीन का विह किया बुढ़ी पिछे लगा रहा खैर न आर वाले घर च भी जमीन बाहर भी जमीन बंद महल गल लग पे मेनु महल च रहन जोगा छड़िया जिथे बहिए लोग गल करते यार तुहाड़े दो भरावें लड़ाई भी मुकदी यार बुढ़ी के थले लगा एक तो मैं कुछ करना अज बस आ वेख ली अज मैं मान लेना इतने बहने उन्होंने आपका घर संभाल कर बुढ़ी दी सेवा जो करना ही उन्होंने कर बस तू मेरे वास्ते मर गया मैं तेरे वास्ते मर गया इतने बहने आन के रात इतने बहने आन के अज हाँ आ वेली बनी चलो कोठे पैने माड़े मोटे इतने अज बुलाने मिस्त्री उन्होंने आने कोई ला दस हजार सानू हिसाब किताब की करिए पहले आवे हाँ इधर रुआल परती पैन वाली है बस प्लस्तर हो जाएंगे रुआल चलो सिर लुकाने जगह बन जाएगी बाल रुलन दे देना और नाले रोज दे जलालत खाने तो जान छुट गया दी वाह वाह चलो कोई नहीं मैं लाना मिस्त्री फोन उन्होंने पूछने उन्होंने आ यार अजे आ बड़ा जलील हो गया मैं इन्हें मैंने कितने मूंह वहां जो कहीं छड़िया जरा मिस्त्री फोन करने पता उनका की आंदा उन्हें लुआना मिस्त्री अस्सलामुअलैकुम अमलंगी की हाली किथे गए यार ओ यार एक जगह बाहर एक ना बड़ा जरूरी काम पै गया तो तू अही कर यार इन्हां नूं किसे तरह कोई कहानी करा के ना फिल्म करा के इत्थे वेली जी पहुंच मेरी ओ कौन नहीं यार सिरमर दी जिहड़ी बोरी भिजी पई है ना तू मैं तैनूं दिहाड़ी डबल दे देंगा और कुछ दस उत्थे मुंडे जिहड़े पिछे लाए ही ना उन्हां नूं कह यार उत्थे इट्टां चार ला देन ते तू उन्हें ही आ यार ओ छड्ड गया तू आवेंगा तैनूं फिर दसांगा बस बड़ा काम खराब हो गया आहो यार बड़ी मेहरबानी तेरी छेती आ तेन मैं दिहाड़ी डबल ट्रिपल दे देंगा और कोई गल और नहीं नहीं यार तू बस उन्हें ही आ जा डिगा तक बड़ा टाइम हो गया ना यार उन्नी दिन नहीं इंतजार होना मैं बड़ा आख्या पे यार तेरी मेहरबानी आई अज आहो छेती आ जा मैं इटा इतने पानी पुनी मारे के लाना रोड़े रुड़े अंदर साढ़ना उन्नी देर तो फिर तेन आ जरा तो फिर दस मिनट कि लैवल करना कुन्ने आहो चलो ठीक है अल्लाह हाफिज आ जाता हूं मिस्त्री जलील किया हो मैं लंघी हुण जदों दीआं रन्नां आ जांदीआं ना जू रन्नां आंदीआं ने यार बस तेनू की दसां जलील गा के रख दित्ता उहने आर वाले उहदी गल सुणी जाउदा उहदीआं उंगलां दे लगा रहूगा महल्ले दे विच ही जिंदगी खराब हुई पी यार ते मैं आख के मैं आख्या चलो यार बुल्ला वाहवा लैके छड़ गया थोड़े बहुत मकान भी सीधे कर गया मैं ना भी रोज दा लड़ाई झगड़े नालो इत्थे नहीं चंगा सही हो गया सुकून ते है गया आराम नाल इत्थे ते करना हुण की इंदा यार तेनू इसे वास्ते ही बुलाया मैं तेनू हां ना भी यार इधर वेख आ मकान जिहड़े ने होए पैणे इन्ने कोई खड़े कीते ने ते हुण इहनू मैनू दस गिरा पैंदा की करिए पहला प्लस्तर कर लईए फर्श पा लईए चलो दोवे आप कर देंगे चल तू तो रेस्ट में ला समान दा मैं रोड़े रूड़े अंदर साड़ना ठीक हो गया फिर आप समान मंगवा सो अज ही आप शुरू कर दें रोड़े चुकी है ना मैनू कोई गल तो दस
ਅੱਜ ਤੇਰਾ ਯਾਰ ਤੈਨੂੰ ਉੱਥੇ ਗੱਲ ਕਰਾਂ ਬਹਿ ਉੱਥੇ ਤੂੰ ਵੱਖਰਾ ਹੀ ਤੇਰੇ ਰੌਲੇ ਹੀ ਨਹੀਂ ਮੁੱਕਦੇ ਜਦੋਂ ਦਾ ਪਿਓ ਮਰ ਗਿਆ ਤੂੰ ਮੇਰੇ ਸਿਰ 'ਚ ਕੀੜੇ ਹੀ ਪਾਏ ਨੇ ਇੱਥੇ ਬਹਿ ਵੇਖੋ ਤੇਰੀਆਂ ਰਾਂਦਾ ਹੀ ਨੇ ਹਰ ਕੰਮ ਤੂੰ ਰੌਲੇ ਹੀ ਰੌਲੇ ਕੀ ਪਹਿਲੇ ਗੱਲ ਸੁਣ ਲੈ ਆਰਾਮ ਨਾਲ ਸਕੂਲ ਨਾਲ ਬਹਿ ਕੇ ਗੱਲ ਕਰ ਲਈਏ ਤੇ ਚੰਗਾ ਮਹੱਲੇ 'ਚ ਵਹਾਲਾ ਨਾ ਵਹਾਈਏ ਤੇ ਮੈਂ ਤੈਨੂੰ ਇੱਕ ਗੱਲ ਦੱਸਦਾ ਕਿ ਤੇਰੀ ਬੁੱਢੀ ਤੇਰੇ ਤੋਂ ਹੀ ਵਾਰੀ ਹੈ ਤੇ ਮੇਰੇ ਤੋਂ ਹੀ ਵਾਰੀ ਹੈ ਬੁੱਢੀ ਵਾਲੀ ਗੱਲ ਕਿਉਂ ਲਿਆਣਾ ਬਾਰ ਬਾਰ ਬੁੱਢੀ ਤੇਰੀ ਵਾਰੀ ਹੈ ਲੋਕਾਂ ਨੂੰ ਸੁਣਾਉਣਾ ਬੁੱਢੀ ਦਾ ਯਾਰ ਤੇ ਨਾ ਨਾ ਲਵੀ ਯਾਰ ਮਲੰਗੀ ਵੇਖ ਘਰ 'ਚ ਜਦੋਂ ਵੀ ਕੋਈ ਕੰਮ ਕਰਨ ਲੱਗੀ ਹੈ ਨਾ ਇਹ ਵੇਹਦਾ ਪਹਿਲੇ ਇਹਨੂੰ ਮੈਂ ਨਾ ਵੀ ਯਾਰ ਆਹ ਕੰਮ ਅਸੀਂ ਕਰ ਲਈਏ ਇਹ ਵੇਹਦਾ ਅਸੀਂ ਬੁੜੀ ਵੱਲੇ ਅਗਰ ਤੋਂ ਪਾ ਦੇਵੇ ਘੂੜੀ ਇਹ ਆਉਂਦਾ ਨਹੀਂ ਕਰਨਾ ਤੇ ਜੇ ਉਹ ਆ ਦੇਵੇ ਕੋਈ ਠੀਕ ਹੈ ਜੀ ਤੇ ਫਿਰ ਆਖੇ ਦਾ ਕਰ ਲਵੋ ਦਸ ਇਵੇਂ ਬੁੱਢੀਆਂ ਪਿੱਛੇ ਲੱਗਣਾ ਚਾਹੀਦਾ ਦਸ ਇਹਨੂੰ ਪੁੱਤਰ ਬੁੜੀਆਂ ਦੇ ਥੱਲੇ ਨਹੀਂ ਲੱਗੀਦਾ ਹੁੰਦਾ ਯਾਰ ਰੰਬੇ ਦੇ ਮੂੰਹ ਵਾਲਾ ਬਈਆ ਓ ਮਿਸਤਰੀ ਹੈ ਯਾਰ ਕੀ ਹੋ ਗਿਆ ਮੇਰਾ ਮਿਸਤਰੀ ਮੈਂ ਮੰਗਵਾਇਆ ਹੋਰ ਕੀ ਹੈ ਸ਼ਕਲਾ ਕੁੜੇ ਚੋਰ ਲੱਗਦਾ ਮਿਸਤਰੀ ਹੈ ਤੇਰਾ ਓਏ ਐਵੇਂ ਗੱਲਾਂ ਨਾ ਕਰ ਮੇਰੇ ਨਾਲ ਗੱਲ ਕਰ ਇੱਧਰ ਤੂੰ ਸਮਾਜ ਚ ਕੋ ਐਵੇਂ ਦਾ ਸਾਡੀ ਵੇਲੀ ਦਾ ਉਹਨੇ ਤੇਰਾ ਕੀ ਗਵਾਇਆ ਮੇਰੇ ਨਾਲ ਗੱਲ ਕਰ ਹਾਂ ਗੱਲ ਇਹ ਆ ਕਿ ਭਾਈ ਉਹ ਜਗ੍ਹਾ ਰੱਖ ਲਿਆ ਤੂੰ ਆ ਲੈ ਕੇ ਛੱਡ ਗਿਆ ਸੀ ਬੁੱਲਾ ਇਹ ਰੱਖ ਲੈਣਾ ਮੈਂ ਬੜਾ ਚਾਤਰ ਏ ਉਹ ਰੱਖ ਲੈ ਤੂੰ ਆ ਤੂੰ ਰੱਖ ਲੈਣਾ ਉਹ ਕੁੜੀ ਹੈ ਵੀ ਗਲੀਆਂ ਚ ਖੁੱਲੀਆਂ ਜੀ ਬਾਕੀ ਜਗ੍ਹਾ ਜੀ ਮੱਝਾਂ ਬੰਨੀ ਦੀਆਂ ਇੱਥੇ ਕਲੋਨੀ ਬਾਹਰ ਗੈਸ ਲੱਗੀ ਸਾਰਾ ਕੁਛ ਹੋਇਆ ਚੱਲ ਤੂੰ ਹੈ ਮੇਰੇ ਤੋਂ ਨਿੱਕਾ ਤੈਨੂੰ ਜਿਹੜਾ ਮੀਆਂ ਇੱਥੇ ਹਿੱਸਾ ਆਉਂਦਾ ਤੂੰ ਆਪਦਾ ਹਿੱਸਾ ਰੱਖ ਲੈ ਤੇ ਮੈਨੂੰ ਇੱਥੇ ਹੀ ਰਹਿਣ ਦੇ ਹੁਣ ਮੈਂ ਘਰ ਨਹੀਂ ਜਾਣਾ ਆ ਬੁਲਾਣੇ ਆ ਪਟਵਾਰੀ ਨੂੰ ਫਿਰ ਜਿਹੜਾ ਤੇਰਾ ਹਿੱਸਾ ਹੈਗਾ ਵੰਡ ਦਿੰਦੇ ਆ ਪਟਵਾਰੀ ਨੂੰ ਬੁਲਾ ਲਵੀ ਪਟਵਾਰੀ ਨੂੰ ਬੁਲਾਉਣ ਦੀ ਕਿਹੜੀ ਜ਼ਰੂਰਤ ਆ ਚਾਰ ਮਹੱਲੇ ਜਗ੍ਹਾ ਅੱਧੀ ਤੂੰ ਰੱਖ ਅੱਧੀ ਮੈਂ ਰੱਖਣਾ ਗੱਲ ਖਤਮ ਕਰ ਨਹੀਂ ਮੈਂ ਸਾਰਾ ਕੁਝ ਵੰਡਣਾ ਮੈਂ ਇੱਟਾਂ ਵੀ ਵੰਡਾਂ ਦਾ ਇੱਟਾਂ ਯਾਰ ਹੁਣ ਮੈਂ ਕਿੱਥੋਂ ਲਿਆਵਾਂਗਾ ਦਸ ਕਿਵੇਂ ਖੜੇ ਕਰਾਂ ਕੋਠੇ ਮੇਰੇ ਪਿਓ ਦੀ ਨਿਸ਼ਾਨੀ ਮੈਂ ਤੈਨੂੰ ਕੱਲੇ ਸਾਹ ਨੂੰ ਦੇ ਦਿਆਂ ਤੂੰ ਬੜਾ ਚਾਤਰ ਹੈ ਹਰ ਕੰਮ 'ਚ ਤੂੰ ਸਿਆਣਾ ਮੰਨਿਆ ਕਿ ਤੂੰ ਵੱਡਾ ਮੇਰੇ ਤੋਂ ਚਲ ਵੱਡਾ ਵੱਡਿਆਂ ਵਾਲੇ ਕੰਮ ਕਰਨਾ ਉਹ ਯਾਰ ਮੇਰੀ ਕਿਸਾਨ ਗੱਲ ਸੁਣ ਜਿਹੜੇ ਮੀਆਂ ਇਹਦੇ ਤੇ ਪੈਸੇ ਲੱਗੇ ਆ ਨਾ ਉਹ ਤੈਨੂੰ ਮੈਂ ਪੈਸੇ ਦੇ ਦਿਆਂ ਤੂੰ ਇੱਟਾਂ ਕੀ ਲੈ ਕੇ ਕਰਨੀ ਮੈਂ ਪੈਸੇ ਪੂਹੇ ਨਹੀਂ ਉਹ ਲੈਣੇ ਮੈਂ ਇੱਟਾਂ ਆਪਦੀਆਂ ਆਪਦੀਆਂ ਲੈਣੀ ਤੂੰ ਚਾਰਾਂ ਨੇ ਵੱਧ ਲੈ ਲਈ ਵੀ ਹਾਂ ਨਹੀਂ ਮੈਨੂੰ ਪੈਸੇ ਨਹੀਂ ਲੋੜ ਤੂੰ ਪੈਸੇ ਲੈ ਤੂੰ ਸਾਰੇ ਪੈਸੇ ਮੇਰੇ ਕੋਲ ਲਵੀ ਤੂੰ ਵੇਲੀ ਜੇ ਬਾਹਰ ਹੋ ਜਾ ਖੂਨ ਸਫੇਦ ਹੋ ਗਿਆ ਉਹ ਤੂੰ ਚੁੱਪ ਕਰ ਜੇ ਤੈਨੂੰ ਮੈਂ ਬਾਹਰ ਭਰਾਂ ਤੂੰ ਕਿਉਂ ਬੋਲ ਲੈ ਸਾਡੀ ਗੱਲ 'ਚ ਉਹ ਯਾਰ ਘਰ ਦੀ ਗੱਲ ਉਹ ਪਿਓ ਜੀ ਡੈ ਕੁਛ ਅਕਲ ਨਾਲ ਗੱਲ ਕਰ ਕਿਉਂ ਜਲੀਲ ਪਿਆ ਕਰਾਣਾ ਮੈਨੂੰ ਤੁਹਾਡਾ ਪਿਓ ਵੀ ਮੇਰੀ ਇੱਜ਼ਤ ਕਰਦਾ ਸੀ ਤੇ ਤੂੰ ਕਿਉਂ ਤੋਂ ਨਹੀਂ ਕਰਦਾ ਮੇਰੀ ਇੱਜ਼ਤ ਹੈ ਸੁਣ ਗੱਲ ਐ ਕੋਠੇ ਨੇ ਦੋ ਜੇ ਤੂੰ ਨਹੀਂ ਰਹਿੰਦਾ ਮੈਂ ਇੱਕ ਕੋਠਾ ਤੂੰ ਰੱਖ ਲੈ ਇੱਕ ਮੈਂ ਰੱਖ ਲੈਣਾ ਆ ਬੂਹਾ ਲੱਗਾ ਇੱਥੋਂ ਦੋਵੇਂ ਲੰਘਦੇ ਰਾਂ ਕਰਾਂਗੇ ਨਹੀਂ ਭਾਈ ਮੈਨੂੰ ਬੂਹਾ ਵੀ ਦੇ ਇੱਕ ਪੁੱਤਰ ਬੁੜੀਆਂ ਦੇ ਪਿੱਛੇ ਲੱਗ ਕੇ ਬੂਹੇ ਨਹੀਂ ਵੰਡੀ ਦੇ ਹੁੰਦੇ ਮਹੱਲੇ 'ਚ ਗੰਦੇ ਹੋ ਜਾਵੋਗੇ ਤੁਸੀਂ ਚੁੱਪ ਕਰ ਤੂੰ ਰਹਿ ਗਿਆ ਏਡਾ ਸਰਫ ਐਕਸਲ ਨਾਲ ਧੁੱਪਿਆ ਕਿਆ ਦਸਾਂ ਦੀ ਸਾਬਣ ਦੀ ਚੱਕੀ ਨੰਗਾ ਤੇਰਾ ਮੂੰਹ ਏ ਓ ਯਾਰ ਮੇਰੀ ਗੱਲ ਸੁਣ ਪਿਓਵਾ ਜੀ ਡੈ ਆਪਣੇ ਪਿਓ ਦੇ ਤਲਕ ਵਾਲਾ ਕੋਈ ਉਹਦਾ ਯਾ ਕਰ ਲੈ ਤੇ ਪਿਓਵਾ ਵਾਲਾ ਗੱਲ ਤਾਂ ਚਾਹੀਦੀ ਕਰੇ ਨਾ ਜੀ ਡੈ ਤੈਨੂੰ ਗੱਲ ਕਰਨ ਦੀ ਤਮੀਜ਼ ਨਹੀਂ ਹੈਗੀ ਨੂੰਹ ਧਿਆਣੀ ਦੀ ਐਵੇਂ ਗੱਲ ਕਰੀ ਦੀ ਏ ਮਿੰਟ ਬਾਅਦ ਤੇਰੀ ਬੁੱਢੀ ਉਹ ਪਿੰਡ ਦੀ ਨੂੰਹ ਧਿਆਣ ਏ ਨੂੰਹ ਆਹਲਾ ਧੀ ਆਹਲਾ ਮੇਰੀ ਧੀ ਏ ਮਿੰਟ ਬਾਅਦ ਬੁੱਢੀ ਬੁੱਢੀ ਕੀਤੀ ਜਾਂਦਾ ਲਾਲਾ ਤੇਰਾ ਮੇਰਾ ਨਹੀਂ ਹੋਣਾ ਨਿਭਾ ਠੀਕ ਏ ਆਪਦੀ ਅੱਧੀ ਅੱਧੀ ਜਗ੍ਹਾ ਲੈਣੀ ਆਪਾਂ ਵੰਡ ਤੇ ਆਪ ਮੇਰੇ ਵੱਲੋਂ ਤੂੰ ਆਪਦਾ ਬੂਹਾ ਕੱਢ ਲੈ ਛੱਤ ਥਾਣੀ ਓ ਛੱਤਾਂ ਤਾਂ ਨਹੀਂ ਬੂਹੇ ਨਿਕਲਦੇ ਹੁੰਦੇ ਆ ਮੈਨੂੰ ਲਿਆ ਕੇ ਇੱਥੇ ਦਲੀਲ ਕਰਦੇ ਪੈ ਜੇ ਛੱਤਾਂ ਤਾਂ ਨਹੀਂ ਬੂਹੇ ਨਿਕਲਦੇ ਆ 10,000 ਯਾਰ ਇਹਦਾ ਮੈਂ ਕੀ ਕਰਾਂ ਤੂੰ ਹੀ ਦੱਸ ਫਿਰ ਜਿੱਥੋਂ ਮਰਜ਼ੀ ਕੱਢੇ ਮੈਂ ਜ਼ੁੰਮਾ ਮੈਂ ਆ ਸਾਰਾ ਕੁਛ ਆਪਦੀ ਬੁੜੀ ਦੇ ਨਾਂ ਲਾਉਣਾ ਹੀ ਲੱਲਾ ਉਹ ਭਾਵੇਂ ਇੱਥੇ ਜਿਵੇਂ ਮਰਜ਼ੀ ਲੱਗੀ ਫਿਰੇ ਜਿਵੇਂ ਮਰਜ਼ੀ ਮੈਂ ਤੈਨੂੰ ਵੇਖ ਲਿਆ ਉਹਦੇ ਨਾਲ ਲੜ ਦਿਆਂ ਤੇ ਮੈਂ ਤੈਨੂੰ ਵੱਢ ਦੇਣਾ ਹੀ ਮੇਰੇ ਵੱਲੋਂ ਤੂੰ ਛੱਤ ਸਾਰੀ ਬੂਹਾ ਕੱਢ ਉਧਰੋਂ ਬਾਹਰ ਨਿਕਲ ਜੀ ਕਰੀ ਠੀਕ ਹੈ ਨਾ ਤੂੰ ਉਹਨੂੰ ਵੇਖੀ ਦੇ ਨਾਲ ਰੌਲਾ ਪਾਵੇ ਸਾਰੀ ਲੜਾਈ ਤੇਰੀ ਬੁੱਢੀ ਦੀ ਹੈ ਛੱਤ ਤਾਂ ਨਹੀਂ ਬੂਹਾ ਨਹੀਂ ਲਾ ਤੇਰੀ ਬੁੱਢੀ ਦੀ ਬਈਆ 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 ਤੂੰ ਵੱਖਰਾ ਮਿੰਟ ਬਾਅਦ ਬੁੱਢੀ ਬੁੱਢੀ ਕੀਤੀ ਜਾਂਦੇ ਬਹਿ ਗਿਆ ਇੱਥੇ ਤੈਨੂੰ ਬੁੱਢੀ ਤੋਂ ਇਲਾਵਾ ਗੱਲ ਨਹੀਂ ਕੋਈ ਤਮੀਜ਼ ਨਾਲ ਗੱਲ ਕਰ ਤੈਨੂੰ ਕਿਹਾ ਮਿਸਤਰੀ ਹੈ ਤੇ ਮਿਸਤਰੀ ਇਹਦਾ ਬੁੱਢੀ ਦੀ ਗੱਲ ਕਿਉਂ ਸਾਡੀ ਆਪਸੀ ਘਰ ਦੀ ਗੱਲ ਦੇ ਕੰਜਰ ਕੌਣ ਹੁੰਦਾ ਬੋਲਣ ਵਾਲਾ ਤੇ ਤੇਰੀ ਬੁੱਢੀ ਨਾ ਐਵੇਂ ਕਰਿਓ ਨਾ ਕਰੇ ਗੱਲਾਂ ਬੁੱਢੀ ਨਾ ਕਰੇ ਤੂੰ ਲੋਕਾਂ ਨੂੰ ਦੱਸ ਲੋਕਾਂ ਘਰਾਂ ਜਾ ਕੇ ਮਸੀਤ ਲਾਣ ਕਰਾ ਕਿ ਫੱਤੂ ਦੀ ਬੁੱਢੀ ਆਏਗੀ ਏ ਮੇਰੇ ਨਾਲ ਲੜਦੀ ਏ ਠੰਡਾ ਹੋ ਗੱਲ ਕਰ ਬਹਿ ਇੱਥੇ ਯਾਰ ਮੇਰੀ ਸੁਣ ਗੱਲ ਬੜੀ ਲੜਾਈ ਹੋ ਗਈ ਏ ਤੇ ਹੁਣ ਦੱਸ ਮੈਂ ਸਾਗ ਹੀ ਛੱਡਿਆ ਤੇਰੇ ਤੇ ਦੱਸ ਕਿਵੇਂ ਰਾਜ਼ੀ ਏ ਤੂੰ ਹੁਣ ਤੂੰ ਸਾਰੇ ਪਿੰਡ 'ਚ ਮੈਨੂੰ ਬਦਨਾਮ ਕਰਕੇ ਜ਼ਲੀਲ ਕਰਾ ਕੇ ਤੇ ਹੁਣ ਤੂੰ ਹਮਦਰਦ ਬਣ ਰਿਹਾ ਆ ਡੱਡੂ ਜੀ ਦੇ ਸਾਹਮਣੇ ਤੂੰ ਮੈਨੂੰ ਇੰਨਾ ਬੇਇੱਜ਼ਤ ਕੀਤਾ ਤੂੰ ਫਿਰ ਤੂੰ ਉਹਨੂੰ ਆਖਣ ਲੱਗ ਪਿਆ ਯਾਰ ਤੈਨੂੰ ਕਿੰਨੀ ਵਾਰੀ ਕਿਹਾ ਤੇਰੇ ਪਿਓ ਇਮਰਾਨ ਮੈਨੂੰ ਇੱਥੇ ਜ਼ਲੀਲ ਕਰਾਉਣ ਵਾਸਤੇ ਲਿਆਂਦਾ ਜੀ ਓਏ ਇਹਦੇ ਗਹਿਣਾ ਮੈਨੂੰ ਜ਼ਲੀਲ ਕਰਾਉਣ ਦਿਆ
मैं नहीं करता ताड़ा काम, ठीक है ना। जिस टाइम ताड़ा फैसला हो जाएगा ना तो उस टाइम मैंने बुला लिया जे, हूं सवेर का मैंने जलील करवा दिता, उधरों भी मैंने जलील करवा दिता, नहीं जलील करवा दिता है। तेरा प्यो भी, तेरा प्यो भी मेरी इज्जत करता सी, तू भी इज्जत करना, ए निक्का यार निक्का भरा है तेरा, ए मेरी इज्जत नहीं करता। तू आप लड़ाई वाली गल कर ले, उतर तू आप दी है ना बुढ़ी है ना थल्ले लगा होया, सही कह ना फिर बुढ़ी दी गल पे काम। मैं भाई इमरान नहीं काम करना, ठीक है ना। जिस टाइम तुहाडा फैसला हो जाएगा ना फिर मैनू दस्या जे, फिर मैं आके तुहाडा मकान बना देना। उन्हें थोड़ी बहुत इज्जत बनाई सी ना, ओ भी जांदी है हल है, ओ भी तोड़ दित्ती है, हुन खुश है, पै गई ठंड हुन तुहानू। ਜਿਹੜੇ ਵੱਡੇ ਭਰਾ ਹੁੰਦੇ ਨੇ ਸਾਰੇ ਐਵੇਂ ਹੀ ਕਰ ਤੀਲ ਹੋ ਗਏ ਤੇ ਮੈਂ ਇੱਥੇ ਆਇਆ ਤੇ ਇੱਥੋਂ ਤੂੰ ਜ਼ਲੀਲ ਕਰਾ ਦਿੱਤਾ ਉਹ ਮਿਸਤਰੀ ਦੇ ਸਾਹਮਣੇ ਯਾਰ, ਨਾ ਤੂੰ ਉਹਦਾ ਯਾਦ ਕੀਤਾ ਤਾਂ ਤੂੰ ਮੇਰਾ ਯਾਦ ਕੀਤਾ। ਦੱਸ ਚੱਲ ਜਾ ਕੇ ਮੀਆਂ ਤੂੰ ਘੁੱਟ ਲੱਤਾਂ ਲੁੱਤਾਂ ਜਾ ਕੇ ਬੁੜੀ ਦੀਆਂ ਜਾਣਾ ਮੈਂ ਬੁੜੀ ਆ ਜ਼ਲੀਲ ਕਰਾ ਦਿੱਤਾ ਮੈਨੂੰ। ਇਹ ਭਰਾ ਨਾਲ ਸਭਾ ਚੰਗਾ ਸੀ, ਕਿਤੇ ਲਾਣਿਆ ਜਾ ਕੇ ਡੇਰੇ ਇਕੱਲੇ।